ਸਲੋਕ ਮਹੱਲਾ ਤੀਜ ਪੁਰਬ ਲਿਖਿਆ ਕਮ ਕਰਤੇ ਆਪ ਲਿਖਿਆਸ ਮੋਠ ਗੌਲੀ ਪਾਈਆਂ ਨਾ ਵਿਸਰਿਆ ਗੁਣਤਾਸ ਉਰਬ ਲਿਖਿਆ ਕਮਾਵਣਾ ਜੇ ਕਰਤੈ ਆਪ ਲਿਖਿਆਸ ਮੋਠ ਗੌਲੀ ਪਾਈਆਂ ਨਾ ਵਿਸਰਿਆ ਗੁਣਤਾਸ ਮਤ ਜਾਣ ਹੋ ਜਗ ਜੀਵ ਦਾ ਦੂਜੇ ਭਾਏ ਮੁਆਸ ਜਿਨੇ ਗੁਰਮੁਖ ਨਾਮ ਨ ਚੇਤਿਓ ਸਿ ਬਹਿਣ ਨ ਮਿਲਨੀ ਪਾਸ ਦੁਖ ਲੋਗਾ ਬਹੁਤ ਘਣਾ ਪੁੱਤ ਕਲਤ ਨਾ ਸਾਥ ਕੋਈ ਜਾਸ ਲੋਕਾਂ ਵਿੱਚ ਮੋਹ ਕਾਲ ਹੋਆ ਅੰਦਰ ਉੱਬੇ चुक् गया विशा नानक ग नो सुख अगला जिनायंतर नाम निवास ਹਲਾਤੀ ਜਾ ਸੇ ਸਣ ਸੇ ਸੱਜਣਾ ਜੇ ਗੁਰਮੁਖ ਮਿਲਹਿ ਸੁਪਾਏ ਸਤ ਗੁਰ ਕਾ ਭਾਣਾ ਅਨ ਦਿਨ ਕਰਹਿ ਸੇ ਸੱਚ ਰਹੇ ਸਮਾਏ ਦੂਜਾ ਭਾਏ ਲੱਗੇ ਸੱਜਣ ਨਾ ਆਖੀ ਅਹ ਜੇ ਅਬਮਨ ਕਰੇ ਵਿਕਾਰ ਮਨਮੁਖ ਆਪ ਸੁਆਰਥੀ ਕਾਰਜਨ ਸਕਹਿ ਸਵਾਰ ਕ ਪੂਰਬ ਲਿਖਿਆ ਕਮਾਵਣਾ ਕੋਈ ਨਾ ਮੀਟਣ ਹਾਰ ਪਾੜੀ ਤੁਦੇ ਆਪੇ ਜਗਤ ਉਪਾਏ ਕੈ ਖੇਲ ਰਚਾਇਆ ਤ੍ਰ ਗੁਣ ਆਪ ਸਿਰਜਿਆ ਮਾਇਆ মোহ ਵਧਾਇਆ ਵਿਚ ਹਉਮੈ ਗੀਏ ਫਿਰ ਆਵੇ ਜਾਇ ਜਿਨ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ ਬਲਹਾਰੀ ਗੁਰ ਆਪਣੇ ਸਦਾ ਸਦਾ ਕੁਮਾਇਆ ਜਿਨਾਂ ਹਰਿ ਆਪ ਕਿਰਪਾ ਕਰੇ ਸੇ ਸਮਝਾਇਆ ਬਲਹਾਰੀ ਗੁਰ ਆਪਣੇ ਸਦਾ ਸਦਾ ਕੁਮਾਇਆ ਵਾਹੀ ਗੁਰੂ ਜੀ ਕਾ ਸੋ ਵਾਹਿਗੁਰੂ ਜੀ ਕੀ ਫਤਿਹ